ਇੱਥੇ ਖਲੋਣਾ ਹੀ ਪਾਉ ਸੀ ਇਹ ਤਾਂ ਕੁੱਕੜੀ ਮੁੰਡ ਲੜਨ ਸੁੱਕਾ ਖਾ ਬਹਿੰਦੀ ਸਿਆ ਆਉਂਦਾ ਉੱਥੋਂ ਟੁੱਕ ਕੇ ਠਾਲ ਵੰਜ ਆ ਇਹ ਹੁਣ ਇੰਨੇ ਸੰਗ ਹੋਈ ਟੀਕੇ ਛਿੱਕੇ ਜਾਨ ਛੁੱਟੀ ਝੋਕਾ ਦੋ ਦਿਨ ਦੀ ਮੋ ਇਹ ਮਾਝ ਦੀ ਚਵਾਈ ਹੋ ਰਹੀ ਜੀ ਅਤੇ ਹੱਥਾਂ ਨਾਲ ਚਵਾਈ ਹੋ ਰਹੀ ਅਤੇ ਫਾਰਮ ਵਾਲੇ ਤਾਂ ਮਸ਼ੀਨ ਨਾਲ ਚਵਾਈ ਕਰੇ ਨੇ ਕਿਉਂਕਿ ਉਹਨਾਂ ਦੇ ਜਾਨਵਰ ਜ਼ਿਆਦਾ ਹੁੰਦੇ ਨੇ ਅੱਜ ਅਸ਼ਰਾ ਕੋਲ ਬੈਠਾ ਰਸ ਬੇਬੀ ਅੱਗੇ ਕੋਲ ਖਲੋਈਂਦਾ ਤੇ ਕੁੱਕੜੀ ਖਾਧੀ ਰੱਖਦੀ ਨਾਲ ਨਾਲ ਇਹ ਹੁਣ ਚੌਕ ਤਾਂ ਹੁਣ ਟੋਕਾ ਪੈਸੇ ਟੋਕਾ ਕਰਿਆ ਸੋ ਤਾਂ ਮੋੜ ਪੈਸੋ ਕਿਤਨਾ ਟਾਈਮ ਦੁੱਧ ਦਿੰਦੀ ਹੈ ਦੁੱਧ ਕਿਤਨਾ ਟਾਈਮ ਦਿੰਦੀ ਹੈ ਅੱਠ ਪਾਰੀ ਦਾ ਕੀ ਮਤਲਬ ਆਉਂਦਾ
ਐਂ ਆਖ ਨਾ ਬਾਈ, ਇੱਕ ਟਾਈਮ ਮਿਲਦੀ ਹੈ ਉਹ ਅੱਠ ਪਾਰ, ਆਰ ਬੰਦੇ ਨੂੰ ਤਾਂ ਨਹੀਂ ਪਤਾ ਕਿ ਅੱਠ ਪਾਰ ਕੀ ਆਉਂਦੇ ਨੇ। ਹਾਂ ਹਾਂ ਸਹੀ ਹੈ। ਅਤੇ ਹੁਣ ਕਦੋਂ ਨਵੀਂ ਹੋ ਸੀ ਮੋਣ? ਕੇਸ਼ਾ ਦੀ ਪਰਾਲੀ ਤਾਂ ਹੀ ਦੇ। ਅੱਛਾ ਤਾਂ ਨਹੀਂ, ਪਰਾਲੀਆਂ 'ਚ ਹੋ ਸੀ, ਮੌਸਮ ਹੀ ਸਹੀ ਹੋਈ ਸੀ। ਹੈਂ ਤਰੋਕੜ ਆਉਂਦੀ ਤਾਂ ਮੋਣ ਤਾਂ ਦੋ ਟਾਈਮ ਹੀ ਲਿਆ। ਖੱਗੜ ਕੇ ਪਾਰ ਆਉਂਦੇ ਨੇ। ਸਹੀ।